Hello viewers, today we are going to start phrases for IELTS and this video is going to be very short. Please watch till the end so that you can understand how to use these phrases in your IELTS speaking and writing also. So let's start. First is abide by. Abide by means ਕਿਸੇ ਚੀਜ਼ ਦੀ ਪਾਲਣਾ ਕਰਨੀ, ਠੀਕ ਹੈ। ਕਿਸੇ ਚੀਜ਼ ਜਾਂ ਰੂਲਸ ਨੂੰ ਮੰਨਣਾ ਹੈ ਨਾ, ਕੋਈ ਜਿੱਦਾਂ ਟ੍ਰੈਫਿਕ ਰੂਲਸ ਹੈ, ਸਕੂਲ ਦੇ ਰੂਲਸ ਐਂਡ ਰੈਗੂਲੇਸ਼ਨਸ ਹੈ ਤਾਂ ਉਹਨਾਂ ਨੂੰ ਮੰਨਣਾ, ਦੈਟ ਇਜ਼ ਕਾਲਡ ਅਬਾਈਡ ਬਾਈ। ਲਾਈਕ ਮੇਕ ਅ ਸੈਂਟੈਂਸ, everyone should abide by traffic rules, है ना। our next phrase is abstain from. sorry मैं पहले abstain लिख देता सी, abstain from। abstain from means बचे कि किसी काम तो, किसी बैड हैबिट तो अपने आप ਨੂੰ ਰੋਕਣਾ, ठीक है। so one should ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਨੂੰ ਆਪਣੇ ਆਪ ਨੂੰ ਸ਼ਰਾਬ ਪੀਣ ਤੋਂ ਰੋਕਣਾ ਚਾਹੀਦਾ, ਸਮੋਕਿੰਗ ਤੋਂ ਰੋਕਣਾ ਚਾਹੀਦਾ, then one should abstain। सॉरी मेरी हैंड राइटिंग गंदी हो रही है बिकॉज मेरे हाथ च मोबाइल फ़ोन है। फ्रॉम ड्रिंकिंग, ओके। वन शुड एब्सटेन फ्रॉम ड्रिंकिंग कि शराब पीन तो अपने आप को रोकना चाहिए, बैड हैबिट छड्ड देनी चाहिए। एंड थर्ड वन इज़ एक्ट अपोन। एक्ट अपोन हुंदा किसी की दित्ती एडवाइस के उपर अमल करना, ठीक है। एक्ट अपोन लाइक ही डिड नॉट act upon my advice। next is addicted to। addicted to ਹੁੰਦਾ ਕਿਸੇ ਚੀਜ਼ ਦਾ ਬਾਰੇ, ਹੈ ਨਾ, ਕਿਸੇ ਚੀਜ਼ ਦਾ ਆਦੀ ਹੋ ਜਾਣਾ। ਜਿਵੇਂ ਕਈ ਬੱਚੇ ਬੈਡ ਹੈਬਿਟਸ ਦੇ ਆਦੀ ਹੋ ਜਾਂਦੇ ਆ, ਜਿਵੇਂ ਸਮੋਕਿੰਗ, ਹੈ ਨਾ, ਡਰਿੰਕਿੰਗ। ਸੋ ਦੈਟ ਇਜ਼ ਕਾਲਡ addicted to। he is addicted to drinking। drinking ਕੀ ਹੁੰਦੀ ਹੈ ਬੱਚੇ? drink ਕਰਨਾ, ਹੈ ਨਾ, ਸ਼ਰਾਬ ਪੀਣਾ। next is add to। add means ਤੁਸੀਂ ਜਾਣਦੇ ਹੋ, ਤੁਸੀਂ in your childhood ਤੁਸੀਂ addition ਕੀਤਾ ਹੋਣਾ, ਹੈ ਨਾ, addition subtraction ਦੇ ਸਮ ਕਰਦੇ ਹੋਣੇ। add to means ਹੁੰਦਾ ਕਿਸੇ ਚੀਜ਼ ਦੇ ਵਿੱਚ ਵਾਧਾ ਕਰਨਾ, ਠੀਕ ਹੈ। ਸੋ ਇਹਦਾ ਸੈਂਟੈਂਸ ਅਸੀਂ ਬਣਾਵਾਂਗੇ, you have added to my difficulties। you have added to my difficulties कि तुसी मेरी मुश्किलों ਨੂੰ ਹੋਰ ਵਧਾ ਰਹੇ ਹੋ। next one is afraid of। afraid means डरना, ठीक है। afraid of बच्चे is डरना ਹੁੰਦਾ किसी चीज़ तो, ठीक है। he was afraid of dogs कि ਉਹ ਕੁੱਤਿਆਂ ਤੋਂ ਡਰਦਾ ਸੀ, ਠੀਕ ਹੈ। aim at। aim at ਕੀ ਹੁੰਦਾ ਹੈ ਕਿ ਕਿਸੇ ਏਮ ਨੂੰ ਲੈ ਕੇ ਚੱਲਣਾ, ਕੋਈ ਆਪਣਾ ਨਾ ਟੀਚਾ ਰੱਖਣਾ, ਕੋਈ ਉਦੇਸ਼ ਰੱਖਣਾ ਆਪਣੀ ਲਾਈਫ ਦਾ ਕਿ ਮੈਂ ਇਹ ਕਰਨਾ, ਇਹ ਪੇਪਰ ਕਲੀਅਰ ਕਰਨਾ, ਹੈ ਨਾ, ਇੱਕ ਕਲਾਸ 'ਚੋਂ ਇੰਨੇ ਮਾਰਕਸ ਲੈਣੇ ਆ, ਜਸਟ ਲਾਈਕ ਦੈਟ, ਠੀਕ ਹੈ। ਤਾਂ ਇਹਦਾ ਸੈਂਟੈਂਸ ਬਣਾਵਾਂਗੇ, ਦ ਹੰਟਰ ਏਮਡ ਐਟ ਦ ਡਵ। ਜਿੱਦਾਂ ਸ਼ਿਕਾਰੀ ਨਿਸ਼ਾਨਾ ਬੰਨ੍ਹਦੇ ਆ, ਹੈ ਨਾ, ਆਪਣਾ ਕਿ ਸ਼ਿਕਾਰੀ ਨੇ ਘੁੱਗੀ 'ਤੇ ਨਿਸ਼ਾਨਾ ਸਾਧਿਆ ਜਾਂ ਬੰਨ੍ਹਿਆ, ਠੀਕ ਹੈ। ਨੈਕਸਟ ਸੈਂਟੈਂਸਿਸ ਫਰੇਜ਼ ਇਜ਼ ਐਂਗਰੀ ਵਿਦ, ਠੀਕ ਹੈ। ਐਂਗਰੀ ਵਿਦ ਕਿਸੇ ਨਾਲ ਗੁੱਸੇ ਹੋਣਾ, ठीक है। एंग्री, she is angry with me, ठीक है जी। next is apologize to। apologize to means किसी तो माफ़ी मंगनी, है ना। when we commit a mistake then we have to say sorry to someone, then we use apologize to, ठीक है। ਤੁਸੀਂ ਲਿਖ ਸਕਦੇ ਹੋ, you will
have to apologize to the teacher, to your mother, to your sister, your brother, your friend. You can write any word. Okay, next one is ashamed of. Ashamed means shame ਤਾਂ ਤੁਹਾਨੂੰ ਪਤਾ ਹੀ ਹੈ ਬੱਚੇ ਸ਼ਰਮ ਹੁੰਦੀ ਹੈ ਨਾ। ashamed of means ਕਿਸੇ ਚੀਜ਼ ਤੋਂ ਸ਼ਰਮਿੰਦਾ ਹੋਣਾ। ਠੀਕ ਹੈ, I am ashamed of my conduct। ठीक है, ਜਾਂ ਫਿਰ on my behavior I'm ashamed of my conduct means behavior। okay, so ਇਸ ਵਾਲੀ ਵੀਡੀਓ ਨੂੰ ਬਣਾਉਣ ਦਾ ਮੇਰਾ ਮਕਸਦ ਕੀ ਸੀ ਕਿ ਤੁਹਾਨੂੰ ਫਰੇਜ਼ਸ ਰਾਈਟਿੰਗ ਦੇ ਵਿੱਚ ਤੇ ਸਪੀਕਿੰਗ ਦੇ ਵਿੱਚ ਕਿੱਦਾਂ ਯੂਜ਼ ਕਰਨੀਆਂ ਨੇ। ਇੱਕ ਤਾਂ ਉਹ ਤੁਹਾਨੂੰ ਮੈਥਡ ਪਤਾ ਚੱਲ ਜੇ। ਕਈ ਬੱਚੇ ਕਹਿੰਦੇ ਕਿ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ ਸਾਨੂੰ, ਹੈ ਨਾ। ਰਾਈਟਿੰਗ ਦੇ ਵਿੱਚ ਬਹੁਤ ਸਾਰੇ ਟਾਸਕ ਇੱਦਾਂ ਨੇ ਜਿਹਦੇ ਵਿੱਚ ਇਹ ਲਾਈਨ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ, ਬਟ ਉਹਨਾਂ ਨੂੰ ਇਹ ਨਹੀਂ ਪਤਾ ਕਿ ਪਾਲਣਾ ਕਰਨ ਦੀ ਮਤਲਬ ਉਹਦੇ ਲਈ ਕਿਹੜੀ ਫਰੇਜ਼ ਯੂਜ਼ ਹੁੰਦੀ ਹੈ ਨਾ, ਕਿਹੜੀ ਪ੍ਰੈਪੋਜੀਸ਼ਨ ਯੂਜ਼ ਹੁੰਦੀ ਹੈ ਕਿਸੇ ਵਰਬ ਦੇ ਨਾਲ, ਹੈ ਨਾ। ਉਹਨੂੰ ਫਰੇਜ਼ ਬੋਲਦੇ ਹਾਂ ਅਸੀਂ ਜਦੋਂ 2-3 ਵਰਡਸ ਇਕੱਠੇ ਯੂਜ਼ ਕਰਦੇ ਹਾਂ, ਤਦੋਂ ਉਹਨਾਂ ਨੂੰ ਫਰੇਜ਼ਸ ਬੋਲਦੇ ਹਾਂ। ਦੇਖੋ ਹੁਣ ਇੱਥੇ ਕੀ ਆ, ਅਬਾਈਡ ਬਾਏ, ਸਾਰਿਆਂ ਨਾਲ ਪ੍ਰੈਪੋਜੀਸ਼ਨਸ ਲੱਗੀਆਂ ਹੋਈਆਂ ਨੇ। ਠੀਕ ਹੈ, ਸੋ ਬੀ ਕੇਅਰਫੁਲ ਅਬਾਊਟ ਦੈਟ। ਐਬਸਟੇਨ ਫਰੋਮ, ਹੈ ਨਾ। ਐਕਟ ਅਪੋਨ, ਐਡਿਕਟਡ ਟੂ, ਐਡ ਟੂ, ਅਫਰੇਡ ਆਫ, ਏਮਡ ਐਟ, ਐਂਗਰੀ ਵਿਦ, apologize to, ashamed of। ਠੀਕ ਹੈ, ਸੋ ਇਹਨਾਂ ਨੂੰ ਬਹੁਤ ਹੀ ਮਤਲਬ ਤੁਸੀਂ 2-3 ਵਾਰ ਵੀ ਇਹਨਾਂ ਨੂੰ ਡੇਲੀ ਰਿਪੀਟ ਕਰੋਗੇ, ਹੈ ਨਾ, ਤਾਂ ਇਹ ਤੁਸੀਂ ਯੂਜ਼ ਟੂ ਹੋ ਜਾਓਗੇ ਇਹਨਾਂ ਨੂੰ ਕਿੱਦਾਂ ਯੂਜ਼ ਕਰਨਾ ਹੈ, ਅਤੇ ਤੁਹਾਡਾ ਬੈਂਡ ਸਕੋਰ ਇੰਪਰੂਵ ਕਰਨ 'ਚ ਬਹੁਤ ਜ਼ਿਆਦਾ ਹੈਲਪਫੁਲ ਹੋਣਗੀਆਂ। ਮਤਲਬ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਮਾਈ ਚੈਨਲ। ਐਂਡ okay, so what I want now, please use these phrases and make sentences by using these so that you can understand how to use them in your writing and speaking practice. And send me in the comment box, and don't forget to send thank you. If you like this video, please share it with your friends so that everyone can get benefits from this video. Thank you.